ਮੈਂ ਫਿਲਮਾਂ ਵੇਖਣ ਦਾ ਕੋਈ ਬਹੁਤਾ ਸੁਭਾਅ ਨਹੀਂ ਹੈਗਾ, ਮੈਂ ਦੇਖਦਾ ਨਹੀਂ। ਪਰ ਜੋ ਮੈਂ ਮਹਿਸੂਸ ਕਰਦਾ ਕਿ ਇਹਨਾਂ ਦਾ ਕੋਈ ਬਹੁਤਾ ਜ਼ਿਆਦਾ ਪ੍ਰਭਾਵ ਲੋਕਾਂ 'ਤੇ ਪੈਣ ਵਾਲਾ ਨਹੀਂ, ਕਿਉਂਕਿ ਫਿਲਮਾਂ ਜਿਹੜੀਆਂ ਇਹ ਸੱਚ ਦੇ ਆਧਾਰ 'ਤੇ ਪੂਰੀ ਤਰ੍ਹਾਂ ਇੰਡੀਆ ਦੇ ਵਿੱਚ ਬਣ ਨਹੀਂ ਸਕਦੀਆਂ, ਕਿਉਂਕਿ ਇੱਥੇ ਪੂਰਾ ਸੱਚ ਲੋਕਾਂ ਨੂੰ ਦੱਸਣ ਦਾ ਅਧਿਕਾਰ ਨਹੀਂ ਦਿੱਤਾ ਸਰਕਾਰਾਂ ਨੇ। ਇਸ ਵਾਸਤੇ ਇਹਨਾਂ ਨੇ ਸੈਂਸਰ ਬਿਠਾਏ ਨੇ, ਹੋਰ ਕੁਛ। ਇਹਨਾਂ ਨੇ ਉਸੇ ਚੀਜ਼ ਨੂੰ ਪਾਸ ਕਰਨਾ ਜਿਹਦੇ 'ਚ ਘੱਟ ਤੋਂ ਘੱਟ ਲੋਕਾਂ ਕੋਲ ਸੱਚ ਜਾਵੇ, ਅਤੇ ਜਿਹਦੇ ਵਿੱਚ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਜਾਂ ਜੋ ਵੀ ਸਰਕਾਰੀ ਧਿਰ ਹੈ ਉਹ ਉਹਦੇ ਵਿੱਚ ਘੱਟ ਤੋਂ ਘੱਟ ਦੋਸ਼ੀ ਸਾਬਤ ਦੱਸੇ, ਅਤੇ ਉਹ ਨਿਰਦੋਸ਼ ਸਾਬਤ ਹੋਣ ਵਿੱਚ ਉਹਨਾਂ ਨੂੰ ਮੌਕੇ ਮੁਹੱਈਆ ਮਿਲਣ।